अगर इस बार की बात करें तो संसद का आज लास्ट दिन है और संसद इस बार बिल्कुल भी नहीं चली है। कैसे देख रहे हो कितना नुकसान जो है जनता का इस बार संसद में हुआ है? देखो भाई, ये तुसी बहुत अहम क्वेश्चन पूछे। जिस लई असी लोगों ने सानू भेजिया, एक गल समझो, एमपी दा मतलब की है? एमपी एक बहुत बड़े एरिया चो आउंदा है, वो थल्ले उहदा काम पिंडां च जाना, शहरां जाना काम वो काउंसलर ते एमएलए दी ड्यूटी। एमपी दा काम की है? कानून बनाउणे। असली लफ्ज होना चाहिए लॉ मेकर। साडा काम की है? असी कानून बनाउणे आ। ते कानून कित्थे बनाउणे आ? पार्लीमेंट च बनाउणे आ। ते वो कानून लोकां लई चंगे तो चंगे कानून किवें बनन, उहदे उत्ते पहलां डिबेट करदे आ। डिबेट करन तों बाद जिहड़ा वो कमेटियां च भेज दित्ता जांदा, कमेटियां दे विच वख-वख एमपी गल्लां करदे आ, वख-वख पार्टियां दे करदे आ लोकां तों पुछ के, उदों बाद दुबारा फिर पार्लीमेंट च वो बिल आउंदे आ, उहदे उत्ते फिर वोटिंग हुंदी आ, ते फिर वो बिल कानून बनदा है। चाहे किसे च सुधार करना होवे, चाहे कोई नवां लियांदा होवे। पर यह हो की गया? यह मैं अज की गल नहीं करता, यह पिछले तकरीबन 20-30 साल तो यह काम चल रहा भी जिहड़ी भी पार्टी सरकार च आ गई वो अपनी मर्जी ना पार्लीमेंट चलाना चाहती है। जदों ऑपोजिशन कोई गल करती है वह सुनती नहीं गी। 14 तो बाद तो एक जमा नवा मोड़ ले लिया, क्योंकि एक नवी सैट ऑफ टीम जिहड़ी नवी आई वह बिल्कुल स्टेट की राजनीति करते, सेंटर की राजनीति नहीं करते। नहीं अगे की हुंदा सी, जो भी प्राइम मिनिस्टर बनता सी, जो भी पार्लीमेंट अफेयर मिनिस्टर बनता सी, जो भी फाइनेंस मिनिस्टर बनता सी, जां जिहड़े भी चंगे पोर्टफोलियो आ, वह जिहड़े पंज चार चार बार एमपी रह चुके हुंदे आ, जिहड़े कई बार पहलां वड्डे अदारियां ते, चाहे वह कोई स्टेट मिनिस्टर होण, चाहे वह कई कमेटियां दे चेयरमैन होण, उहनां नूं मौका मिलदा सी। हुण की होया? एक नवी टीम जिहड़ी, चाहे वह मोदी जी सी, चाहे वह अमित शाह जी सी, एक स्टेट तों आ के वह इत्थे सेंटर च आ गए। वह उस तरीके नाल सूबे वांगू ये पार्लीमेंट नूं चलाउण दी कोशिश करदे आ, वह कदे हो नहीं सकदा। पंजाब वालिया ने अपनी गल रखनी है, तमिलनाडु वालिया ने अपनी रखनी है, कर्नाटक वालिया ने अपनी रखनी है, हरियाणा वालिया ने अपनी रखनी है। ये तो हो नहीं सकता भी गुजरात मॉडल लागू कर दो, मोदी मॉडल लागू कर दो। उहदे विच दिक्कत आ रही है, वह बलडोज करना चाहते हैं इस पार्लीमेंट नूं, पर वो नहीं हो सकता। नहीं हो सकता क्योंकि ऑपोजिशन के भी नंबर ने, तो राज्यसभा च भी नंबर ने, लोकसभा च भी नंबर ने। ये हुण इन्हां ने कहा भी नहीं, इहदे नाल भी गल नहीं बनदी, ये फिर भी नहीं दब रहे, तो फिर इन्होंने राहुल गांधी नूं सीधा एक जिहड़ा कर्नाटक च केस सी, कर्नाटक 2019 च केस सी, उहनूं चेंज करके वह केस नूं लैके आए गुजरात च, सूरत च। सूरत च उत्थे अपनी मर्जी नाल उत्थे बदल के जज साहिबान लाए, तो उत्थों राहुल गांधी के खिलाफ केस करा के उहनां दी सस्पेंशन की, उहनां नूं एमपी तो हटाया। क्यों हटाया? कि सिर्फ असी लोग, राहुल गांधी ये पुछ रहा सी भी भाई साहब अडानी दे कोल जिहड़ा 20-30 हज़ार करोड़ रुपया, किन्ना 20-30 हज़ार करोड़ रुपया जिहड़ा अडानी कोल लोकां दा, आम लोकां दा LIC दे विच, छोटे छोटे बैंकां च जे लोकां दा जिहड़ा पैसा उहनां दी जमा पैसे जिहड़े छोटे छोटे अपनी मेहनत करके कीते हुए, किसी रेहड़ी वाले ने, किसी मजदूर ने, किसी छोटी दुकान ने, किसी किसान ने, उन्हां दे सारे LIC दे पैसे ते सारे बैंकां दे पैसे चक के मोदी साहब ने अडानी दी जेब च पाते। जदों ओह राहुल गांधी ने पुछया, ते ओह पुछया पूरी जोर नाल, भी लोकां दी आवाज सी जो उहने यात्रा कीती सी, यात्रा दे विच सारे देश च 4500 किलोमीटर वह बंदा चलिया, 4 महीने तो उत्ते ते कल्ले कल्ले लोकां ने उन्हूं गल दसी, दुख दसे, ते जे उन्हें आके ये गल पार्लीमेंट च चकती तो उन्हूं MP तो भी कढ दो। इस करके ये पार्लीमेंट बहुत बुरी तरह, होर मैं तुहानूं दसदा कमल जी नवी गल जिहड़ी है, इस बार दा एक पार्लीमेंट नहीं गई, अडानी दे करके दो पार्लीमेंटां बणियां खड़ियां, एक नवी पार्लीमेंट की बिल्डिंग तैयार आ,
ਪਰ ਦੋਨੋਂ ਪਾਰਲੀਮੈਂਟਾਂ ਚੋਂ ਚੱਲ ਇੱਕ ਨਹੀਂ ਰਹੀ ਕਿਉਂਕਿ ਅਡਾਨੀ ਦਾ ਹੁਕਮ ਨਹੀਂ ਗਾ ਵੀ ਇਹ ਪਾਰਲੀਮੈਂਟ ਚਲਾਉਣੀ ਆ। ਜਦਾਂ ਚਿਰ ਇਹ ਅਡਾਨੀ ਦਾ ਹੁਕਮ ਨਹੀਂ ਆਊਗਾ ਉਹਨਾਂ ਚਿਰ ਇਹ ਪਾਰਲੀਮੈਂਟ ਇਹ ਸਰਕਾਰ ਨਹੀਂ ਚਲਾਊਗੀ। ਇਦੋਂ ਮੰਦਭਾਗੀ ਕੋਈ ਗੱਲ ਨਹੀਂ ਹੋ ਸਕਦੀ। ਜਿੱਥੇ ਲੋਕਾਂ ਲਈ ਕਾਨੂੰਨ ਬਣਨੇ ਆ, ਆਮ ਲੋਕਾਂ ਦੇ ਫਾਇਦੇ ਲਈ ਕਾਨੂੰਨ ਬਣਨੇ ਆ, ਉਹ ਟੋਟਲ ਅਡਾਨੀ ਨੂੰ ਫਾਇਦਾ ਦੇਣ ਲਈ ਉਹ ਸਭ ਕੁਛ ਭੁੱਲ ਗਏ। ਅੰਦਰੋਂ ਐਮ ਪੀ ਵੀ ਗੱਲ ਕਰਦੇ ਆ ਬੀਜੇਪੀ ਦੇ, ਪਰ ਭਾਈ ਅਡਾਨੀ ਨੇ ਮੂੰਹ ਬੰਦ ਕੀਤੇ ਪਏ ਆ ਸਾਰੇ। ਅਸੀਂ ਪਰ ਨਹੀਂ ਦੇਵਾਂਗੇ, ਅਸੀਂ ਜਿੰਨਾ ਮਰਜ਼ੀ ਸਾਨੂੰ ਕੋਸ਼ਿਸ਼ ਕਰਨੀ ਪਵੇ ਪਾਰਲੀਮੈਂਟ 'ਚ ਨਹੀਂ ਬਾਹਰ ਸੜਕਾਂ 'ਤੇ ਲੈ ਕੇ ਜਾਵਾਂਗੇ, ਸੜਕਾਂ ਤੋਂ ਹਰ ਘਰ ਘਰ ਲੈ ਕੇ ਜਾਵਾਂਗੇ। ਪਰ ਇਹ ਚੀਜ਼ ਜਿਹੜੀ ਤੁਸੀਂ ਪੁੱਛੀ ਆ ਵੀ ਪਾਰਲੀਮੈਂਟ ਦਾ ਕਿੰਨਾ ਨੁਕਸਾਨ ਹੋਇਆ, ਉਹ ਕੋਈ ਸ਼ੱਕ ਨਹੀਂ ਸੈਂਕੜੇ ਕਰੋੜਾਂ ਰੁਪਈਏ ਦਾ ਨੁਕਸਾਨ। ਅਤੇ ਉਹ ਤੋਂ ਅਤੀ ਜ਼ਰੂਰੀ ਜਿਹੜੇ ਲੋਕਾਂ ਦੇ ਸਵਾਲ ਜਵਾਬ ਅਸੀਂ ਪੁੱਛਣੇ ਸੀ, ਉਹ ਸਾਰੇ ਦਾ ਸਾਰਾ ਜਿਹੜਾ ਬਜਟ ਸੈਸ਼ਨ ਸਭ ਤੋਂ ਵੱਡਾ ਸੈਸ਼ਨ ਹੁੰਦਾ, ਉਹ ਸੈਸ਼ਨ ਜਿਹੜਾ ਸਾਨੂੰ ਕਾਲੇ ਕੱਪੜੇ ਪਾ ਕੇ, ਰੋਜ਼ ਕਾਲੇ ਕੱਪੜੇ ਪਾ ਕੇ ਉਹ ਸਾਨੂੰ ਵਿਰੋਧ ਕਰਨਾ ਪਿਆ। ਪਰ ਅਡਾਨੀ ਦੇ ਉੱਤੇ, ਉਹਦੇ ਹੁਕਮਾਂ ਦੇ ਉੱਤੇ ਕੋਈ ਵੀ ਅਸਰ ਨਹੀਂ। ਮੋਦੀ ਸਰਕਾਰ ਚਾਹੇ ਕਹਿੰਦੀ ਇੱਕ ਦਿਨ ਕੋਈ ਸੈਸ਼ਨ ਨਾ ਚੱਲੇ, ਇੱਕ ਦਿਨ ਚਾਹੇ ਕੋਈ ਆਮ ਬੰਦਿਆਂ ਦਾ ਉਰੇ ਕੰਮ ਹੋਵੇ ਨਾ ਹੋਵੇ, ਪਰ ਅਡਾਨੀ ਦੇ ਬਾਰੇ ਇੱਥੇ ਤੁਸੀਂ ਬੋਲ ਨਹੀਂ ਸਕਦੇ। ਇਹ ਗੱਲ ਆ। ਅਤੇ ਇਹ ਕਦੇ ਪਹਿਲੀ ਵਾਰ ਹੋਇਆ ਵੀ ਇਸ ਤਰੀਕੇ ਨਾਲ ਜਿਹੜਾ ਬਜਟ ਪਾਸ ਹੋ ਗਿਆ, ਇਸ ਤਰੀਕੇ ਨਾਲ ਬਲਡੋਜ਼ ਕਰਤਾ ਦੋਨੋਂ ਸਦਨਾਂ ਦੇ ਵਿੱਚ। ਅਤੇ ਪਹਿਲੀ ਵਾਰ ਹੋਇਆ 19 ਪਾਰਟੀਆਂ, ਇਹ ਵੀ ਸੁਣ ਲਓ, 19 ਪਾਰਟੀਆਂ, ਇਕੱਲੀ ਕਾਂਗਰਸ ਪਾਰਟੀ ਨਹੀਂ, ਸਾਰੇ ਦੇਸ਼ ਦੀਆਂ ਓਪੋਜੀਸ਼ਨ ਪਾਰਟੀਆਂ ਜਿਹੜੀਆਂ 19 ਨੇ, ਉਹਨਾਂ ਨੇ ਸਭ ਨੇ ਇੱਕ ਸੁਰ ਦੇ ਵਿੱਚ ਇਹ ਆਵਾਜ਼ ਉਠਾਈ ਆ। ਇੱਕ ਪਾਰਟੀ ਝੂਠ ਕਹਿ ਸਕਦੀ ਹੈ, ਦੋ ਪਾਰਟੀ ਕੋਈ ਜ਼ਰੂਰਤ ਲਈ ਕਹਿ ਸਕਦੀ ਹੈ, ਤਿੰਨ 'ਚ ਕੋਈ ਇੰਟਰਸਟ ਹੋ ਸਕਦਾ, 19 ਪਾਰਟੀਆਂ ਹੈ ਜਿਹੜੀਆਂ ਇਹ ਕਹਿ ਰਹੀਆਂ, ਅਤੇ ਹਰ ਸੂਬੇ ਦੀ ਪਾਰਟੀ ਕਹਿ ਰਹੀ ਆ, ਉਹ ਐਵੇਂ ਗੱਲ ਆ। ਟੀ ਐਮ ਸੀ ਵੀ ਇਹੀ ਕਹਿ ਰਹੀ ਆ, ਆਮ ਆਦਮੀ ਪਾਰਟੀ ਵੀ ਇਹੀ ਕਹਿ ਰਹੀ ਆ, ਡੀ ਐਮ ਕੇ ਵੀ ਇਹੀ ਕਹਿ ਰਹੀ ਆ, ਸ਼ਿਵ ਸੈਨਾ ਵੀ ਇਹੀ ਕਹਿ ਰਹੀ ਆ, ਐਨ ਸੀ ਪੀ ਵੀ ਇਹੀ ਕਹਿ ਰਹੀ ਆ, ਸੀ ਪੀ ਆਈ ਵੀ ਇਹੀ ਕਹਿ ਰਹੀ ਆ, ਸੀ ਪੀ ਐਮ ਵੀ ਇਹ ਕਹਿ ਰਹੀ ਆ। ਇਸ ਕਰਕੇ ਇਹ ਆਵਾਜ਼ ਨਹੀਂ ਦਬਣੀ, ਇਹ ਰਾਹੁਲ ਗਾਂਧੀ ਦੀ ਆਵਾਜ਼ ਲੋਕਾਂ ਦੇ ਕੰਨ ਕੰਨ ਤੱਕ ਪਹੁੰਚਾਵਾਂਗੇ। ਤੇ ਇਹ ਵੀ ਦੱਸਾਂਗੇ ਵੀ ਪਾਰਲੀਮੈਂਟ ਕਿਸ ਤਰੀਕੇ ਨਾਲ ਇਹਨਾਂ ਨੇ ਅਡਾਨੀ ਦੇ ਕਹਿਣ ਤੇ ਬੰਦ ਕੀਤੀ। ਲੇਕਿਨ ਸਰ ਅਗਰ ਬਾਤ ਕਰੇ, ਇਹ ਹੋ ਚੁੱਕਾ ਹੈ, ਇਸਕੇ ਬਾਅਦ ਅਗਰ ਕਾਂਗਰਸ ਕੀ ਬਾਤ ਕਰੇ ਤੋ ਪੰਜਾਬ ਮੇਂ ਕਾਂਗਰਸ ਆਪਣੇ ਪੈਰ ਪਸਾਰਨੇ ਲੱਗ ਗਈ ਹੈ, ਵਹੀਂ ਨਵਜੋਤ ਸਿੰਘ ਸਿੱਧੂ ਅਬ ਜੇਲ੍ਹ ਸੇ ਬਾਹਰ ਆ ਗਏ ਹੈ। ਐਸੇ ਮੇਂ ਸਵਾਲ ਖੜੇ ਹੋ ਰਹੇ ਹੈ ਕਿ ਜੋ ਪ੍ਰਦੇਸ਼ ਅਧਿਅਕਸ ਹੈ ਵੋ ਨਵਜੋਤ ਸਿੰਘ ਸਿੱਧੂ ਕੋ ਕੇ ਵੈਲਕਮ ਕਰਨੇ ਨਹੀਂ ਚਾਹਤੇ, ਕੈਸੇ ਦੇਖ ਰਹੇ ਆਪ ਇਹ ਸਵਾਲ ਖੜੇ ਹੋ ਰਹੇ ਹੈ? ਤੁਸੀਂ ਇੱਕ ਗੱਲ ਨੂੰ ਸਮਝੋ, ਇਹ ਸਭ ਮੀਡੀਆ ਦੀਆਂ ਕ੍ਰੀਏਟ ਕੀਤੀਆਂ ਗੱਲਾਂ ਨੇ, ਮੈਨੂੰ ਇੱਕ ਗੱਲ ਸਮਝਾਓ। ਸਾਰੀ ਟੀਮ ਜਿਹੜੀ ਇਹ ਇਲੈਕਸ਼ਨਾਂ ਜਿਨ੍ਹਾਂ ਨੇ ਲੜੀਆਂ 22 ਦੇ ਵਿੱਚ, ਤੁਸੀਂ ਮੈਨੂੰ ਦੱਸੋ ਇਹਨਾਂ ਨੇ ਕੀ ਰੰਗ ਲਾਏ, ਚਾਹੇ ਉਹਦੇ ਵਿੱਚ ਸੀਐਮ ਸੀ, ਚਾਹੇ ਉਹਦੇ ਵਿੱਚ ਪਾਰਟੀ ਪ੍ਰੈਜ਼ੀਡੈਂਟ ਸੀ, ਚਾਹੇ ਹੋਰ ਬੜੇ ਬੜੇ ਅਹੁਦੇਦਾਰ ਸੀ, ਇੱਕ ਦੂਜੇ ਦੇ ਖਿਲਾਫ ਉਹ ਬੋਲੇ। ਵਰਕਰ ਵੀ ਹੈਰਾਨ ਸੀ ਵੀ ਯਾਰ ਐਡੇ ਬੰਦੇ ਬੰਦੇ ਐਡਾ ਐਡਾ ਇਹਨਾਂ ਦਾ ਤਜਰਬਾ, ਇਹ ਲੜ ਕੀ ਰਹੇ ਨੇ, ਇਹ ਕਿਸ ਲਈ ਲੜ ਰਹੇ ਨੇ, ਇੱਕ ਆਟੋ ਬਿੱਲੂ ਦੇ ਬਿੱਲੀ ਦਾ ਖੇਡ ਇਹ ਕੀ ਕੀ ਖੇਡ ਰਹੇ ਨੇ। ਇਸ ਕਰਕੇ ਕਾਂਗਰਸ ਤਾਂ, ਜਿਨ੍ਹਾਂ ਦੇ ਵੀ ਤੁਸੀਂ ਨਾਂ ਲੈ ਰਹੇ ਹੋ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਇਹ ਗੱਲ ਹੁਣ ਪਿੱਛੇ ਰਹਿ ਗਈ। ਹੁਣ ਇਸ ਵੇਲੇ ਨਵੀਂ ਜਿਹੜੇ ਕਾਂਗਰਸ ਦੇ ਵਰਕਰ ਨੇ, ਉਹ ਨਵੀਂ ਊਰਜਾ ਨਾਲ ਨਵੀਂ ਟੀਮ ਆ ਜਿਹੜੀ ਉਹ ਕੰਮ ਕਰ ਰਹੀ ਆ, ਉਹਦਾ ਰਿਜ਼ਲਟ ਫਿਰ ਮੈਨੂੰ ਕਿਹੋ, ਮੈਂ ਉਸ ਦਿਨ ਜਵਾਬ ਦਊਂਗਾ ਜਿੱਦਾਂ ਅਸੀਂ ਇਲੈਕਸ਼ਨ ਜਿਹੜੀ ਆ ਰਿਜ਼ਲਟ ਆਏਗਾ ਜਲੰਧਰ ਇਲੈਕਸ਼ਨ ਦਾ, ਜਿਹੜਾ ਕਿ 13 ਤਰੀਕ ਨੂੰ ਅਗਲੇ ਮਹੀਨੇ ਦਾ ਆਏਗਾ, ਉਹ ਪਾਰਟੀ ਅਸੀਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ, ਅਤੇ ਫਿਰ ਜਿਹੜੀ ਆ ਉਹ ਪਾਰਟੀ ਬਾਰੇ ਗੱਲ ਦੱਸਾਂਗੇ ਵੀ ਨਵੀਂ ਜਿਹੜੀ ਟੀਮ ਆਈ ਆ, ਚਾਹੇ ਉਹ ਬਲਾਕ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਪੀ ਸੀ ਸੀ ਆ, ਡੀ ਸੀ ਸੀ ਆ, ਬਲਾਕ ਕਮੇਟੀਆਂ ਨੇ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀਆਂ। ਬੜੇ ਨੌ ਨਾਲ ਥੋੜ੍ਹੀ ਕੁਛ ਹੁੰਦਾ ਹੈ, ਕੱਲ ਤਾਂ ਕੰਮ ਨਾ ਹੁੰਦਾ, ਜਿਹੜਾ ਕੰਮ ਕਰਦਾ ਹੈ ਉਹ ਆਪਣੇ ਆਪ ਦਾ ਨਵਾਂ ਬਣਾ, ਅਤੇ ਹਰ ਵਾਰ ਨਵੇਂ ਨੂੰ ਮੌਕਾ ਮਿਲਣਾ ਹੀ ਹੁੰਦਾ, ਕੋਈ ਪੁਰਾਣਿਆਂ ਸਿਰ 'ਤੇ ਥੋੜ੍ਹੀ ਚੱਲੀ ਜਾਂਦਾ, ਪੀੜ੍ਹੀਆਂ ਚੇਂਜ ਹੁੰਦੀਆਂ ਹੈ। ਅਤੇ ਇਸ ਕਰਕੇ ਪਰ ਇਹਨਾਂ ਨੇ ਜੋ ਰੰਗ ਲਾਇਆ ਸੀ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ ਪੁਰਾਣਿਆਂ ਦੀ, ਉਹ ਤੋਂ ਬਹੁਤ ਪਾਰਟੀ ਦਾ ਵਰਕਰ ਦੁਖੀ ਸੀ, ਅਤੇ ਇੱਕ ਦੂਜੇ ਨੂੰ ਜੋ ਇਹਨਾਂ ਨੇ ਮਾੜਾ ਕਹਿ ਕੇ ਕੁਛ ਕੀਤਾ ਉਹ ਬਹੁਤ ਭਾਰੀ ਨੁਕਸਾਨ ਆ। ਹੱਥ ਜੋੜਦੇ ਆ ਭਾਈ ਇਹੋ ਜਿਹੇ ਬੰਦਿਆਂ ਤੋਂ, ਤੁਸੀਂ ਇਹਨਾਂ ਨੂੰ ਪਰੇ ਹੀ ਰੱਖੋ, ਨਾ ਅਸੀਂ ਇਹਨਾਂ ਬਾਰੇ ਕੁਛ ਕਹਿਣਾ ਚਾਹੁੰਦੇ ਹਾਂ। ਇਹਨਾਂ ਨੇ ਬਹੁਤ ਨੁਕਸਾਨ ਪਾਰਟੀ ਦਾ ਕਰਤਾ, ਇਹ ਆਪਣੇ ਨੌਂ ਆ ਜਿਹੜੇ ਇਹ ਵੱਡੇ ਰੱਖਦੇ ਆ, ਇਹਨਾਂ ਦੀ ਆਪਣੀ ਜਿਹੜੀ ਹੋਮੇ ਆ, ਆਪਣਾ ਜਿਹੜਾ ਇਹਨਾਂ ਦਾ ਹੰਕਾਰ ਆ,
ਉਹ ਇਹ ਪਹਿਲਾਂ ਬੂਰੇ ਰੱਖਦੇ ਆ, ਪਾਰਟੀ ਨੂੰ ਇਹ ਛੱਲੇ ਸਮਝਦੇ ਆ। ਅਸੀਂ ਉਹ ਲੋਕ ਹਾਂ ਜਿਹੜੇ ਪਾਰਟੀ ਆਪਣੀ ਸਭ ਕੁਛ ਆ, ਅਸੀਂ ਇੱਕ ਵਰਕਰ ਦੇ ਤੌਰ 'ਤੇ ਕੋਈ ਇਹ ਨਹੀਂ ਇਹਦਾ ਕਿਸੇ ਨੂੰ ਬੁਲਾਓ ਨਾ, ਕਿਸੇ ਨੂੰ ਘੱਟ ਟਾਈਮ ਦੇ ਦਿਓ, ਕਿਸੇ ਨੂੰ ਪਹਿਲਾਂ ਬੁਲਾ ਤਾ, ਕਿਸੇ ਨੂੰ ਪਿੱਛੇ ਬੁਲਾ ਤਾ, ਕਿਸੇ ਨੂੰ ਕੁਰਸੀ ਅੱਗੇ ਲਾ ਤੀ, ਪਿੱਛੇ ਲਾ ਤੀ। ਇਹ ਤਾਂ ਇਸ ਗੱਲ ਪਿੱਛੇ ਲੜ ਪੈਂਦੇ ਆ, ਸਾਡੀ ਬੈਨਰ 'ਤੇ ਫੋਟੋ ਅੱਗੇ ਨਹੀਂ ਲਾਈ, ਸਾਡੀ ਪਿੱਛੇ ਨਹੀਂ ਲਾਈ। ਜੇ ਸੀਐਮ ਦੀ ਪਹਿਲਾਂ ਲੱਗੀ ਤਾਂ ਪੀਸੀਸੀ ਪ੍ਰਧਾਨ ਭੱਜ ਗਿਆ, ਜੇ ਪੀਸੀਸੀ ਪ੍ਰਧਾਨ ਦੀ ਲੱਗੀ ਤਾਂ ਸੀਐਮ ਭੱਜ ਗਿਆ। ਇਹ ਕੰਮ ਇਹ ਕਰਦੇ ਰਹੇ ਨੇ। ਮੰਨਦੇ ਕਿ ਅਬ ਕਾਂਗਰਸ ਪੰਜਾਬ ਕਾਂਗਰਸ ਮੇ ਸਭ ਕੁਛ ਠੀਕ ਠਾਕ ਚੱਲ ਰਿਹਾ ਹੈ, ਅਭੀ ਗੁੱਟ ਜੋ ਹੈ ਵੋ ਹਾਵੀ ਹੈ। ਕੋਈ ਗੁੱਟ ਕਿਹੜਾ ਹੈ ਇਸ ਵੇਲੇ ਮੈਨੂੰ ਦੱਸੋ? ਇੱਕ ਪ੍ਰਧਾਨ ਆ ਪਾਰਟੀ ਦਾ, ਇੱਕ ਸੀਐਲਪੀ ਲੀਡਰ ਆ, ਤੇ ਦੋ ਹੀ ਆ, ਬਾਕੀ ਸਾਰੀ ਪਾਰਟੀ ਉਹਨਾਂ ਦੇ ਥੱਲੇ ਕੰਮ ਕਰ ਰਹੀ ਹੈ। ਤੇ ਉਹ ਦੋਨੋਂ ਜਾਣੇ ਇਕੱਠੇ, ਅੱਜ ਲੁਧਿਆਣੇ ਸੀ, ਕੱਲ੍ਹ ਪਟਿਆਲੇ ਸੀ, ਕੱਲ੍ਹ ਨੂੰ ਹੋਰ ਕਿਤੇ ਜਗ੍ਹਾ ਹੋਣਗੇ। ਅਤੇ ਬਹੁਤ ਵਧੀਆ ਟੀਮ ਜਿਹੜੀ ਪ੍ਰਤਾਪ ਬਾਜਵਾ ਜੀ ਅਤੇ ਰਾਜਾ ਬੜਿੰਗ ਜਿਹੜੇ ਦੋ ਇਸ ਵੇਲੇ ਪ੍ਰਧਾਨ ਅਤੇ ਸੀਐਲਪੀ ਲੀਡਰ ਆ, ਬਾਕੀ ਉਹਨਾਂ ਦੇ ਨਾਲ ਸਾਰਾ ਅਸੀਂ ਸਹਿਯੋਗ ਕਰ ਰਹੇ ਹਾਂ। ਇਹਦੇ ਬਾਕੀ ਤਾਂ ਸਾਰੇ ਵਰਕਰ ਹੁੰਦੇ ਆ। ਪੰਜਾਬ ਮੇ ਯੋਗ ਦੇਖਣੇ ਕੇ ਲੀਏ ਮਿਲੇਂਗੇ, ਯੋਗ ਕਲਾਸੇ ਹੋਊਗੀ ਸੁਬਾ ਸੁਬਾ। ਦੇਖੋ ਇਹ ਮੈਂ ਯੋਗਾ ਨੂੰ ਕਦੇ, ਇਹੀ ਮੋਦੀ ਸਾਹਿਬ ਕਰਦੇ ਸੀ, ਉਹ ਪਹਿਲਾਂ ਰਾਮਦੇਵ ਜਿਹੜਾ ਸਾਰਿਆਂ ਦਾ, ਅੱਜ ਰਾਮਦੇਵ ਜਿਹੜਾ ਉਸ ਵੇਲੇ ਗੱਲਾਂ ਕਰਦਾ ਸੀ, ਅੱਜ ਰਾਮਦੇਵ ਕਦੇ ਨਿਕਲਿਆ ਹੁਣ? ਜਿਹੜਾ ਉਸ ਵੇਲੇ ਕਹਿੰਦਾ ਸੀ, ਅੱਜ ਰਾਮਦੇਵ ਬੋਲੇ ਤਾਂ, ਅਤੇ ਉਹ ਯੋਗ ਚੰਗੀ ਗੱਲ ਆ। ਯੋਗ ਤਾਂ ਸਭ ਤੋਂ ਪੁਰਾਣਾ ਸਾਡੇ ਦੇਸ਼ 'ਚ ਲੋਕ ਕਰਦੇ ਆ ਰਹੇ ਆ। ਇਹ ਇੱਕ ਇਹ ਸਿਰਫ ਮੀਡੀਆ ਸਟੰਟ ਨੇ, ਇਹ ਇੱਕ ਧਿਆਨ ਹਟਾਉਣ ਦੀ ਕੋਸ਼ਿਸ਼ ਆ ਯੋਗਸ਼ਾਲਾ। ਦੱਸੋ ਇਸ ਕਰਕੇ ਇਹ ਜਿਹੜੇ ਕੰਮ ਸਰਕਾਰਾਂ ਦੇ ਕਰਨ ਵਾਲੇ ਆ ਉਹ ਕਰਨੇ ਚਾਹੀਦੇ ਆ। ਪਹਿਲਾਂ ਤੁਸੀਂ ਆਪਦੀਆਂ ਸਿਹਤਾਂ ਹੀ ਠੀਕ ਕਰ ਲਓ, ਕਿਸੇ ਦੀਆਂ ਸਿਹਤਾਂ ਦਾ ਠੀਕ ਕਰਨ ਚੱਲੇ ਹੋ। ਪਹਿਲਾਂ ਆਪਦੀਆਂ ਸ਼ੂਗਰ, ਪਹਿਲਾਂ ਕੇਜਰੀਵਾਲ ਸਾਹਿਬ ਦਾ ਹੀ ਬੀਪੀ ਦੇਖ ਲੈਣਾ, ਸ਼ੂਗਰ ਦੇਖ ਲੈਣੀ ਸੀ ਵੀ ਕਿੰਨੀ ਆ। ਇਸ ਕਰਕੇ ਲੋਕਾਂ ਨੂੰ ਗਿਆਨ ਦੇਣ ਆਪਾਂ ਅਸੀਂ ਤੁਰ ਪੈਂਦੇ ਹਾਂ ਸਾਰੇ, ਆਪਣੇ ਵੱਲ ਦੇਖਦੇ ਨੀਗੇ ਵੀ ਆਪਦੇ ਕੀ ਹਾਲਾਤ ਨੇ, ਆਪਣੀ ਸਿਹਤ ਦੇ ਕੀ ਹਾਲਾਤ ਨੇ। ਪਰ ਚੰਗੀ ਗੱਲ ਆ, ਪਰ ਇਹਦੇ ਨਾਲ ਮੈਨੂੰ ਨਹੀਂ ਲੱਗਦਾ, ਮਤਲਬ ਕਿਹੜੇ ਕੰਮਾਂ 'ਚ ਸਰਕਾਰ ਪੈ ਗਈ? ਕਦੇ ਮਨ ਕੀ ਬਾਤ ਕਰੋ, ਕਦੇ ਯੋਗਸ਼ਾਲਾ ਲਾਓ, ਕਦੇ ਯੋਗ ਕਰਾ, ਕਿਵੇਂ? ਮਤਲਬ ਸਿਰਫ ਲੋਕਾਂ ਦਾ ਧਿਆਨ ਹਟਾਉਣ ਲਈ, ਵੀ ਭਾਈ ਅਸਲੀ ਕੰਮਾਂ ਤੋਂ। ਉੱਧਰ ਤਾਂ ਸਾਰੇ ਪਾਸੇ ਇਸ ਵੇਲੇ ਫਸਲ ਤਬਾਹ ਹੋਈ ਪਈ ਆ, ਸੁਣ ਲਓ, ਉੱਧਰ ਤਾਂ ਸਾਰੇ ਪਾਸੇ ਫਸਲ ਤਬਾਹ ਹੋਈ ਪਈ ਆ ਪੰਜਾਬ ਦੇ ਵਿੱਚ। ਉੱਥੇ ਮੀਂਹ ਗੜੇਮਾਰੀ ਜੁੜੀ ਕਿਵੇਂ ਆ? ਜੇ ਫਸਲ ਨਹੀਂ ਤਾਂ ਕਿਸਾਨ ਨਹੀਂ, ਕਿਸਾਨ ਨਹੀਂ ਤਾਂ ਮਜ਼ਦੂਰ ਨਹੀਂ, ਮਜ਼ਦੂਰ ਨਹੀਂ ਤਾਂ ਆੜ੍ਹਤੀਆ ਨਹੀਂ, ਆੜ੍ਹਤੀਏ ਦੇ ਪੈਸੇ ਲੈਣੇ ਆ। ਅਤੇ ਅੱਗੇ ਜੇ ਕਿਸਾਨ ਮਰ ਗਿਆ ਤਾਂ ਕਿਸੇ ਵੀ ਦੁਕਾਨਦਾਰੀ ਤੋਂ ਉਹਨੇ ਕੱਪੜੇ ਖਰੀਦਣੇ ਆ, ਉਹਨੇ ਹੋਰ ਰਾਸ਼ਨ ਖਰੀਦਣਾ, ਕਿੰਨਾ ਇਫੈਕਟ ਪੈ ਗਿਆ ਸਾਰੇ। ਇਹ ਯੋਗਾ ਵੱਲ ਧਿਆਨ ਦਿਵਾਉਣ ਲੱਗੇ ਹੋਏ ਆ। ਅੱਜ ਉਹ ਤਾਂ ਚੰਨੀ ਸਾਹਿਬ ਵੀ 17,000 ਰੁਪਈਆ ਏਕੜ ਦੇ ਗਏ ਸੀ, ਅਤੇ ਉਦੋਂ ਬਾਅਦ ਨਰਮੇ ਦਾ, ਉਹ ਉਦੋਂ ਬਾਅਦ ਚੁਗਣ ਵਾਲਿਆਂ ਨੂੰ 2-2, 3-3 ਹਜ਼ਾਰ ਰੁਪਈਆ ਅਲੱਗ ਦੇ ਗਏ ਸੀ। 15,000 ਨਾਲ ਨਹੀਂ ਬਣਨੀ ਗੱਲ। ਅਜੇ ਕੀ ਸੀਐਮ ਸਾਹਿਬ ਨੂੰ ਮੈਂ ਤੁਹਾਡੇ ਰਾਹੀਂ ਅਪੀਲ ਕਰਦਾ, ਉਹਨਾਂ ਨੇ ਪਹਿਲਕਦਮੀ ਬੜੀ ਚੰਗੀ ਕੀਤੀ ਆਪ ਜਾ ਕੇ, ਪਰ 15,000 ਰੁਪਈਆ ਜੇ ਇਮਾਨਦਾਰੀ ਨਾਲ ਆਪਾਂ ਗੱਲ ਕਰੀਏ, 15,000 ਰੁਪਈਆ ਬਹੁਤ ਥੋੜ੍ਹਾ ਏ। ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਏ, ਕੇਂਦਰ ਅਤੇ ਸੈਂਟਰ ਦਾ, ਉਹ ਪੈਸਾ ਸਰਕਾਰ ਕੋਲ ਬਹੁਤ ਵੱਡੀ ਰਕਮ ਜਿਹੜੀ ਹੁੰਦੀ ਆ। ਮੈਂ ਇਹ ਗੱਲ ਜ਼ਰੂਰ ਕਹੂੰਗਾ, ਆਪਣੇ ਵੱਲੋਂ ਵੀ ਵਧਾਉਣ, ਕਿਉਂਕਿ ਇਹ ਦੋਨਾਂ ਦੇ ਵਿੱਚ ਹਿੱਸਾ ਹੁੰਦਾ ਏ। ਇਹ ਹਿੱਸੇ 'ਚ ਜਿਹੜਾ ਏ ਉਹ ਸੈਂਟਰ ਦਾ ਵੀ ਹੁੰਦਾ ਏ, ਸਟੇਟ ਦਾ ਵੀ ਹੁੰਦਾ ਏ। ਸਟੇਟ ਦਾ ਪੈਸਾ ਏ ਜਿਹੜਾ, ਉਹ ਸਟੇਟ ਵਧਾ ਸਕਦੀ ਆ ਆਪਣੀ ਮਰਜ਼ੀ ਨਾਲ, ਜਿਹੜਾ ਕਿ ਉਹਨਾਂ ਨੇ ਕੈਬਨਿਟ ਦੇ ਵਿੱਚ ਇਹ ਗੱਲ ਵੀ ਕੀਤੀ ਹੈ। ਅਤੇ ਜ਼ਰੂਰ ਜ਼ੋਰ ਪਾਉਣ, ਚਾਹੇ ਸਭ ਨੂੰ ਇਕੱਠੇ ਹੋ ਕੇ, ਮੈਂ ਤਾਂ ਹੀ ਕਹਿਣਾ ਉਹਨਾਂ ਨਾਲ ਸਾਰਿਆਂ ਨੂੰ ਇਕੱਠੇ ਹੋ ਕੇ, MPਆਂ ਨੂੰ ਜਾਂ ਸਭ ਨੂੰ ਸਾਨੂੰ ਲੈ ਕੇ ਚੱਲੋ, ਅਸੀਂ ਪ੍ਰਧਾਨ ਮੰਤਰੀ ਨਾਲ ਕ੍ਰਿਸ਼ੀ ਮੰਤਰੀ ਨਾਲ ਮਿਲ ਕੇ ਉਹਨਾਂ ਨੂੰ ਕਹੀਏ ਜਿਹੜਾ ਆਪਣਾ ਕੋਟਾ ਹੈ ਤੁਹਾਡਾ, ਕਿਉਂਕਿ ਦੋਨਾਂ ਨੇ ਇਕੱਠੇ ਆਪਣੇ ਪੈਸੇ ਦੇਣੇ ਹੁੰਦੇ ਆ ਕਰਕੇ ਡਿਜ਼ਾਸਟਰ ਮੈਨੇਜਮੈਂਟ 'ਚ, ਉਹਦੇ ਵਿੱਚ ਜਿਹੜੀ ਛੂਟ ਆ ਉਹ ਇਕੱਲਾ 4,000 ਜਾਂ 5,000 ਰੁਪਈਆ ਸੈਂਟਰ ਦਿੰਦੀ, ਉਹਦੇ ਨਾਲ ਗੱਲ ਨਹੀਂ ਬਣਨੀ। ਘੱਟੋ ਘੱਟ ਮੈਂ ਕਹਿ ਰਿਹਾ, ਘੱਟੋ ਘੱਟ ਮੈਂ ਕਹਿ ਰਿਹਾ, 50,000 ਰੁਪਈਆ ਕਿੱਲੇ ਦਾ ਜਿਹੜਾ ਏ ਉਹ ਕਿਸਾਨ ਨੂੰ ਦੇਣ। ਕਿਸਾਨ ਬਹੁਤ ਭਾਰੀ, ਪਿਛਲੀ ਫਸਲ ਦਾ ਵੀ ਬਹੁਤ ਨੁਕਸਾਨ ਹੋਇਆ, ਅਤੇ ਇਹਦੇ ਨਾਲ 3-4% 3-4% ਕਮਲ ਜੀ ਸਾਰੇ ਦੇਸ਼ ਦੇ ਅੰਨ ਭੰਡਾਰ 'ਚ ਕਮੀ ਹੋਣੀ ਆ। ਕਿਸਾਨ ਤਾਂ ਇਹਦੇ ਨਾਲ ਨੁਕਸਾਨ ਹੋਇਆ ਹੀ ਹੋਇਆ,
ਜਿਹੜਾ ਪਾਕਿਸਤਾਨ ਹਾਲ ਦੇਖੋ ਕੀ ਹਾਲ ਹੋਇਆ ਹੋਇਆ। ਇਹ ਅਨਾਜ ਹੀ ਆ ਜਿਹੜਾ ਦੇਸ਼ ਨੂੰ ਬਚਾ ਕੇ ਰੱਖਦਾ। ਜੇ ਇਹ ਚ ਕਮੀ ਆ ਗਈ ਤਾਂ ਹਾਲਾਤ ਉਹੋ ਜਿਹੇ, ਮੈਂ ਨੀ ਕਹਿੰਦਾ ਦੇਸ਼ ਦੇ ਕਦੇ ਹੋਣਗੇ, ਨਾ ਹੋਣ ਕਦੇ, ਸਾਡਾ ਦੇਸ਼ ਬਹੁਤ ਵੱਡਾ ਤਕੜਾ ਦੇਸ਼ ਆ, ਮਜ਼ਬੂਤ ਦੇਸ਼ ਆ, ਪਰ ਅੰਨਦਾਤੇ ਨੂੰ ਜਿਹੜਾ ਇਹ ਉਹ ਬਚਾ ਕੇ ਰੱਖਣਾ ਚਾਹੀਦਾ। ਇੰਨਾ ਨੁਕਸਾਨ ਮੈਂ ਆਪਣੀ ਜ਼ਿੰਦਗੀ 'ਚ ਜਿੰਨੇ ਕਿ ਮੇਰੀ ਆ ਮੈਂ ਨਹੀਂ ਦੇਖਿਆ ਸੀ, ਜਿੰਨਾ ਸਾਰੇ ਪੰਜਾਬ ਦੇ ਵਿੱਚ ਹਰ ਫਸਲ ਆ ਜਿਹੜੀ ਉਹ ਨੁਕਸਾਨਿਆ ਗਿਆ। ਅਤੇ ਅੱਗੇ ਕਿਸਾਨ ਚੰਗਾ ਰਵੇ, ਬਾਰਡਰ ਸਟੇਟ ਆਪਾਂ ਕਹਿੰਦੇ ਹਾਂ ਵਾਰ ਵਾਰ, ਸਾਡਾ ਰਖਵਾਲਾ ਹੈ ਉਹ, ਅਤੇ ਜੇ ਅਸੀਂ ਉਹਨੂੰ ਨਹੀਂ ਤਕੜਾ ਕਰਾਂਗੇ ਤਾਂ ਮੈਂ ਸਮਝਦਾ ਇਹ ਦੇਸ਼ ਕਮਜ਼ੋਰ ਹੋਊ। ਅਤੇ ਮੁੱਖ ਮੰਤਰੀ ਸਾਹਿਬ ਜਿਹੜੇ ਆਪ ਇੱਕ ਕਿਸਾਨ ਨੇ, ਆਪ ਖੇਤੀ ਕਰਦੇ ਰਹੇ ਨੇ, ਉਹ ਉਹਨਾਂ 'ਚੋਂ ਤਾਂ ਹੈ ਨਹੀਂ ਜਿਹਨਾਂ ਨੂੰ ਪਤਾ ਨਹੀਂ। ਇਸ ਕਰਕੇ ਉਹ ਘੱਟੋ ਘੱਟ 50,000 ਰੁਪਈਆ, 10,000 ਰੁਪਈਆ ਜਿਹੜਾ ਹੈ, ਕਿਉਂਕਿ ਜੇ ਮੈਨੂੰ ਜੇ ਕੰਬਾਈਨ ਚੱਲਦੀ ਆ ਅਤੇ ਮਗਰ ਮਜ਼ਦੂਰ ਆ ਜਿਹੜਾ, ਜਾਂ ਉਹ ਮਗਰ ਮਗਰ ਬੱਲੀਆਂ ਜਿਹੜਾ ਝੁਕਦਾ ਫਿਰਦਾ ਹੈ, ਦਾਣੇ ਲੱਭਦਾ ਫਿਰਦਾ ਹੈ, ਉਦੋਂ ਬਾਅਦ ਮੰਡੀ 'ਚ ਜਾਂਦੀ ਆ, ਉੱਥੋਂ ਕੋਈ ਨਾ ਕੋਈ ਸਫਾਈ ਹੁੰਦੀ ਆ, ਹੋਰ ਹੁੰਦੀ ਆ, ਕਿਸੇ ਗਰੀਬ ਦੇ ਕੋਲ ਦਾਣੇ ਜਾਂਦੇ ਆ। ਇੱਕ ਚੀਜ਼ ਨਹੀਂ ਕਿ ਬਹੁਤ ਵੱਡਾ ਇਹਦੇ ਨਾਲ ਨੁਕਸਾਨ ਪੰਜਾਬ ਦਾ ਹੋਊਗਾ, ਅਤੇ ਇਹ ਨੁਕਸਾਨ ਦੀ ਭਰਪਾਈ ਆ ਜਿਹੜੀ ਕੀ ਗੱਲ ਆ, 1,000 ਕਰੋੜ ਰੁਪਈਆ ਲੱਗ ਜੂਗਾ। ਜੇ ਤੁਸੀਂ 400-500 ਕਰੋੜ ਰੁਪਈਆ ਤਾਂ ਲਾ ਹੀ ਰਹੀ ਹੋ, ਹੋਰ 400-500 ਕਰੋੜ ਰੁਪਈਆ ਲਾ ਦਿਓ ਕਿਸਾਨ ਦੇ ਪਿੱਛੇ, ਕੀ ਗੱਲ ਆ 1,000 ਕਰੋੜ ਰੁਪਈਆ। ਆਪਾਂ ਜੇ ਸਾਰਾ ਸਾਡਾ ਜ਼ਿਮੀਦਾਰ ਮਜ਼ਦੂਰ ਖੁਸ਼ ਰਹਿੰਦਾ ਹੈ ਤੇ ਦੁਕਾਨਾਂ ਉਹਦੇ ਨਾਲ ਕਾਰੋਬਾਰ ਚੱਲੂਗਾ, ਤੁਹਾਡੇ ਕੋਲ ਹੀ ਪੈਸਾ ਆਉਣਾ ਵਾਪਸ ਵੈਟ ਤੇ GST ਦਾ, ਉਹਨੇ ਕਿਹੜਾ ਘਰੇ ਰੱਖਣਾ, ਲਾਉਣਾ ਤਾਂ ਖਰਚ ਤੁਹਾਡੇ ਹੀ ਆ, ਤੁਹਾਡੇ ਕੋਲ ਹੀ ਉਹ ਪੈਸਾ ਦੁਬਾਰਾ ਆ ਜਾਣਾ, ਤੇ ਕੋਈ 1,000-1,200 ਕਰੋੜ ਰੁਪਏ ਦਾ ਫਰਕ ਨਹੀਂ ਪੈਂਦਾ ਸਰਕਾਰ ਨੂੰ। ਅੰਮ੍ਰਿਤਪਾਲ ਪਕੜਾ ਜਾਏਗਾ, ਅਬ ਤੱਕ ਉਹ ਫਰਾਰ ਹੈ, ਕਾਨੂੰਨ ਕੇ ਹਾਥ ਕਹਤੇ ਹੈ ਲੰਬੇ ਹੈ, ਮਗਰ ਅਬ ਤੱਕ ਉਹ, ਦੇਖੋ ਗੱਲ ਇੱਕ ਸਮਝ ਲਓ ਅੰਮ੍ਰਿਤਪਾਲ, ਮੈਂ ਇੱਕ ਤੁਹਾਨੂੰ ਇਨਸ਼ਿਓਰ ਕਰ ਦੇਣਾ ਚਾਹੁੰਦਾ ਇੱਕ ਨਾਗਰਿਕ ਹੋਣ ਦੇ ਨਾਤੇ, ਪੰਜਾਬ ਪੁਲਿਸ ਬਹੁਤ ਮਜ਼ਬੂਤ ਪੁਲਿਸ ਆ, ਬਾਕੀ ਦੇਸ਼ ਦਾ ਬਹੁਤ ਕੁਛ ਜਿਹੜਾ ਇਹ ਤੰਤਰ ਆ ਉਹ ਬਹੁਤ ਵੱਡਾ ਹੈ। ਅੰਮ੍ਰਿਤਪਾਲ ਕਿਤੇ ਵੀ ਭੱਜ ਨਹੀਂ ਸਕਦਾ, ਇਹ ਤਾਂ ਸਿਰਫ ਦੌੜ ਹੀ ਦੇਖ ਰਿਹਾ ਵੀ ਕਿੰਨੀ ਕੁ ਦੌੜ ਆ ਇਹਦੀ, ਜਿਹੜੀ ਇਹ ਕਹਿੰਦਾ ਸੀ ਨਾ ਵੀ ਮੈਂ ਛਾਤੀਆਂ ਤੇ ਗੋਲੀਆਂ, ਮੈਂ ਗੁਲਾਮ, ਮੈਂ ਆਜ਼ਾਦ ਕਰਾਉਣਾ ਹੈ, ਮੈਂ ਸਿਰ ਧੜ ਦੀ ਬਾਜ਼ੀ ਲਾਉਣੀ ਆ, ਤੇ ਅੱਜ ਉਹ ਸਾਰਾ ਇੱਕ ਕਾਸੇ ਦਾ ਇਸ ਬੰਦੇ ਨੇ ਜਲੂਸ ਕਢਾਤਾ, ਜਿਹੜਾ ਕਹਿੰਦਾ ਸੀ ਮੇਰੇ ਕੋਲ ਤੀਰ ਆ, ਮੇਰੇ ਕੋਲ ਬੁਲਟਪਰੂਫ ਜੈਕਟਾਂ ਏ, ਮੇਰੇ ਕੋਲ ਬੰਦੂਕਾਂ ਏ, ਅਜਨਾਲੇ ਥਾਣੇ 'ਚ ਬੈਠਾ ਉੱਥੇ ਗੱਲਾਂ ਦੇਖੋ ਕੀ ਕਰਦਾ ਸੀ SSP ਦੇ ਮੂਹਰੇ ਵੀ ਮੇਰੀ ਤੜ ਦੇਖਣੀ ਆ। ਯਾਰ ਇੰਨਾ ਨਿਕੰਮਾ ਬੰਦਾ ਨਿਕਲਿਆ ਤੂੰ, ਤੂੰ ਤਾਂ ਸਾਰਿਆਂ ਨੂੰ ਹੀ ਜਿਹੜੀ ਛਵੀ ਆ ਜਿਹੜੀ ਉਹ ਸਾਨੂੰ ਰੋਜ਼ ਉਰੇ ਬਾਹਰ ਬੈਠੇ ਸਾਰੀਆਂ ਸਟੇਟਾਂ ਵਾਲੇ ਪੁੱਛਦੇ ਆ ਵੀ ਯਾਰ ਇਹ ਬੰਦਾ ਭੱਜਿਆ ਹੋਇਆ ਲੱਭਿਆ ਹੀ ਨਹੀਂ ਹਜੇ, ਇਹ ਸਿਰਫ ਜਿੰਨਾ ਮਰਜ਼ੀ ਭੱਜ ਲਏ ਇਹਨੂੰ ਭਜਾ ਰਹੇ ਆ, ਮੇਰੀ ਜਿੰਨੀ ਕੁ ਮੇਰੀ ਸਮਝ ਆ ਵੀ ਭੱਜ ਲੈਣ ਦਿਓ, ਕਿੰਨਾ ਭੱਜ ਲੂ, ਕਿਹੜੀ ਖੱਡ 'ਚ ਲੋਕ ਜੀ, ਹੋਰ ਦਾ ਹਫ਼ਤਾ ਭੱਜ ਲੂਗਾ, ਹੋਰ 10 ਦਿਨ ਭੱਜ ਲੂਗਾ, ਕਿਤੇ ਬਾਹਰਲੇ ਦੇਸ਼ 'ਚ ਲਏ ਤਾਂ ਸੈਟੇਲਾਈਟ ਰਾਹੀਂ ਇੱਕ ਇੱਕ ਚੀਜ਼ ਦੇਖੀ ਜਾਂਦੀ ਆ ਅੱਜ ਕੱਲ੍ਹ। ਇਸ ਕਰਕੇ ਉਹ ਵੀ ਇਹਨੂੰ ਭਜਾ ਹੀ ਰਹੇ ਆ ਵੀ ਜਿਹਦੀ ਰਹਿੰਦੀ ਖੂੰਹਦੀ ਇਹਦਾ ਪਤਾ ਲੱਗ ਜੇ, ਇੱਕ ਤਾਂ ਸਾਰੀਆਂ ਠਹਿਰਾਂ ਪਤਾ ਲੱਗੀ ਜਾ ਰਹੀਆਂ, ਇੱਕ ਇਹਦੇ ਬੰਦੇ ਸਾਰੇ ਉਹਨਾਂ ਦੇ ਘਰੇ ਘਰ ਜਿਹਨਾਂ ਦੇ ਜਾ ਰਹੇ ਆ ਉਹ ਪਤਾ ਲੱਗੀ ਜਾ ਰਿਹਾ। ਮੈਂ ਤਾਂ ਇਹੀ ਕਹਿਣਾ ਆਪ ਇਹ ਸਾਰੀਆਂ ਕਿੰਨੀਆਂ ਲੜਕੀਆਂ ਏ, ਉਹਨਾਂ ਨੂੰ ਆਪਣੇ ਪਰਿਵਾਰਾਂ ਨੂੰ, ਹੁਣ ਇਹ ਕਹਿੰਦਾ ਮੈਂ ਵੱਡਾ ਦਲੇਰ ਹਾਂ ਪੁਲਿਸ ਨੂੰ, ਮੈਂ ਨਹੀਂ, ਹੁਣ ਇਹਨੂੰ ਸ਼ਰਮ ਨਹੀਂ ਆਉਂਦੀ, ਜੇ ਮਾੜੀ ਜਿਹੀ ਵੀ ਅਣਖ ਆ ਪੁਲਿਸ ਉਹਨਾਂ ਦੇ ਰੋਜ਼ ਘਰੇ ਇਹਦੇ ਛਾਪੇ ਮਾਰਦੀ ਹੈ, ਉੱਥੇ ਤੇਰੀਆਂ ਵਾਈਫ ਨੇ, ਉੱਥੇ ਤੇਰੇ ਲੇਡੀਜ਼ ਨੇ, ਉੱਥੇ ਤੇਰੀ ਮਾਵਾਂ ਏ, ਉਹਨਾਂ ਨੂੰ ਤੂੰ ਤੰਗ ਕਰਵਾ ਰਿਹਾ ਏ, ਰੋਜ਼ ਪੁਲਿਸ ਸਵੇਰੇ ਸ਼ਾਮ ਦੇਖਦੀ ਹੈ ਤੇ ਤੂੰ ਭੱਜਿਆ ਹੋਇਆ, ਤੂੰ ਕਿਸੇ ਦਾ ਹੋਰ ਦਾ ਕੀ ਸਾਥ ਦੇਣਾ, ਜਿਹੜੇ ਨੌਜਵਾਨ ਨੂੰ ਫਸਾ ਤੇ ਉਹਨਾਂ ਦੇ ਮਾਵਾਂ ਤੜਫਦੀਆਂ ਰੋਜ਼, ਅੱਜ ਉਹਨਾਂ ਦੀਆਂ ਘਰਵਾਲੀਆਂ ਤੜਫਦੀਆਂ ਰੋਜ਼, ਅੱਜ ਤੂੰ ਫਸਾ ਕੇ ਆਉ ਗਿਆ ਤੇ ਤੂੰ ਕੰਧਾ ਟੱਪਦਾ ਫਿਰਦਾ ਹੈ। ਤੇ ਇਸ ਕਰਕੇ ਰੱਬ ਦੇ ਵਾਸਤੇ ਜਿਹੜੇ ਵੀ ਜਿਹਨਾਂ ਦੇ ਘਰਾਂ 'ਚ ਜਿਹੜੇ ਡੇਰਿਆਂ 'ਚ ਜਾਂਦਾ ਹੈ ਉਹ ਪੁਲਿਸ ਜਾਣ ਕੇ ਹਜੇ ਇਹਨੂੰ ਹੋਰ ਨਹੀਂ ਫੜਦੀ, ਕਿਉਂਕਿ ਹਰ ਬੰਦੇ ਦਾ ਜਦੋਂ ਇਹ ਕਿਤੇ ਜਾਂਦਾ ਹੈ ਉਦੋਂ ਬਾਅਦ ਉਹਨਾਂ ਦਾ ਪਰਿਵਾਰਾਂ ਦੇ ਪਰਿਵਾਰ NSA ਲੱਗ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੀ ਮਦਦ ਕਰਦੇ ਆ। ਇਹ ਭਗੌੜਾ ਇਸ ਵੇਲੇ ਤੁਹਾਨੂੰ ਕਿਸਨੇ ਨਹੀਂ ਇਹ ਗੱਲ ਕਹਿਣੀ, ਨਾ ਇਹਦੇ ਟਰੈਪ ਚ ਆਓ, ਇਹ ਸਭ ਨੂੰ ਪਤਾ ਨਹੀਂ ਕਿੰਨੇ ਆ 20 ਦਿਨਾਂ ਦੇ ਵਿੱਚ ਭੱਜੇ ਨੂੰ ਹੋ ਗਏ, ਕਿੰਨੇ 100 ਬੰਦਿਆਂ ਕੋਲ ਇਹਨੇ ਟੈਲੀਫੋਨ ਕੀਤੇ ਹੋਣੇ, ਕਿੰਨੇ ਬੰਦਿਆਂ ਕੋਲ ਗਿਆ ਹੋਣਾ, ਗੱਡੀਆਂ ਲਈਆਂ ਹੋਣੀਆਂ, ਤੁਸੀਂ ਕਿਸੇ ਗਲਤ ਫਹਿਮੀ ਚ ਆ ਕੇ ਵੀ ਪਤਾ ਨਹੀਂ ਇਹ ਕਿੱਡਾ ਤੀਰ ਵਾਲਾ ਬਾਬਾ, ਇਹਨੇ ਸਭ ਨੇ ਤੁਹਾਡੇ ਇਹਨੇ ਜੁੱਤੀਆਂ ਪਵਾਉਣੀਆਂ ਹੈ, ਹਜੇ ਵੀ ਜਿੱਥੇ ਜਾਂਦਾ ਤੁਸੀਂ
ਇਹਦੀ ਮਦਦ ਨਾ ਕਰੋ, ਇਹਨੂੰ ਫੜਾ ਦਿਓ, ਇਹਨੇ ਤਾਂ ਉਹਨਾਂ ਨੇ ਫੜ ਲੈਣਾ ਹੀ ਆ। ਪਰ ਮੈਂ ਤੁਹਾਨੂੰ ਦੱਸਦਾ ਹੈ ਵੀ ਇਹ ਪੁਲਿਸ ਤੇ ਏਜੰਸੀਆਂ ਇਹਨੂੰ ਭਜਾ ਰਹੀਆਂ, ਤੇ ਕੱਲੇ ਕੱਲੇ ਥੋਂ ਥੱਲੇ ਕੱਲੀ ਜਿਹੜਾ ਬੰਦਾ ਜਿਹਦੀ ਇਹਦੀ ਮਦਦ ਕੀਤੀ ਆ ਜਾਂ ਇਹਨਾਂ ਫੋਟੋਆਂ ਖਿਚਾਈਆਂ, ਉਹ ਕੱਲੇ ਕੱਲੇ ਨੇ ਫੜੇ ਜਾਣਾ ਹੈ। ਉਹਨਾਂ ਨੂੰ ਫੜਨ ਦੀ ਇੱਕ ਇਹ ਸਮਝਦਾਰ ਏਜੰਸੀਆਂ ਦੀ ਸਕੀਮ ਆ ਵੀ ਦੇਖਦੇ ਹਾਂ ਕਿਹੜੀ ਕਿਹੜੀ ਸਟੇਟ ਤੱਕ ਕਿਹੜੇ ਕਿਹੜੇ ਦੇ ਲਿੰਕ ਨੇ, ਉੱਥੇ ਉੱਥੇ ਕਮਲਾ ਭੱਜਿਆ ਜਾਂਦਾ ਹੈ ਉਹਨਾਂ ਦੇ, ਉਹ ਮੁੜ ਕੇ ਦੂਜੇ ਦਿਨ ਚੱਕ ਲੈਂਦੇ ਆ, ਹੋਰ ਕਿਤੇ ਉਹਨਾਂ ਨੂੰ ਨਹੀਂ ਪਤਾ ਲੱਗਦਾ। ਤੀਜੇ ਦਿਨ ਮੀਡੀਆ 'ਚ ਖਬਰ ਆਉਂਦੀ ਆ ਜਦ ਥਾਈ ਉਹ ਚੱਕੇ ਜਾਂਦੇ। ਇਸ ਕਰਕੇ ਅੰਮ੍ਰਿਤਪਾਲ ਇਸ ਵੇਲੇ ਸਿਰਫ ਤੁਹਾਨੂੰ ਮਰਾਉਣ ਦਾ, ਤੁਹਾਨੂੰ ਫਸਾਉਣ ਦਾ ਕੰਮ ਕਰ ਰਿਹਾ। ਪਤਾ ਨਹੀਂ ਹੋਰ ਇਹ ਕਿੰਨੇ ਸਾਡੇ ਸਿੱਖ ਭਾਈਆਂ ਨੂੰ, ਕਿੰਨੇ ਸਾਡੇ ਚੰਗੇ ਜਿਹੜੇ ਗੁਰਸਿੱਖ ਪਰਿਵਾਰ ਨੇ ਜਾਂ ਜਿਹੜੇ ਇੱਕ ਇੱਕ ਗੁਰੂ ਦੇ ਨਾਂ 'ਤੇ ਗੁੰਮਰਾਹ ਹੋ ਕੇ ਇਹਦੀਆਂ ਗੱਲਾਂ ਕਰੇ 'ਤੇ ਫਸੀ ਜਾ ਰਹੇ ਆ। ਪਰ ਜਲਦੀ ਤੋਂ ਜਲਦੀ ਜਿੰਨਾ ਮੈਂ ਸਮਝਦਾ ਹੈ ਇਹਨੂੰ ਆਪ ਹੀ ਤੁਸੀਂ ਫੜਾ ਲਓਗੇ, ਪੁਲਿਸ ਨੇ ਤਾਂ ਤੁਹਾਨੂੰ ਨਹੀਂ ਹੈ, ਲੱਭੀ ਜਾਣਾ ਅਤੇ ਤੁਸੀਂ ਫਸੀ ਜਾਣਾ।